उत्तर लिख के दे के आए हैं भी साड़ी ये मेड चेंज की जाए भी ज बल्कि असी ना एक जेडे मनरेगा के सैकटरी अहमद शर्मा जी असी बदले हाँ वो बदले क्यों इन्होंने रल के उन्होंने नाल बहुत व्डे कपड़े करते जो कि मैं होन नहीं दिंदी मनरेगा के बहुत कुछ आता वा जो कि हूँ तक दे नहीं रहे एक लख मगर 40,000 का इन्हों जो भी कई रुपये जो भी इन्होंने चाहिए वो सब कुछ मिलता मैं इन्होंने गल की इस विषय में भी उत्थे आ चीज़ मिलती आ इन्होंने वो चीज़ पर कोई गौर नहीं की भी अपने ना छोटा जहा इजलास से तुम इन्हों वर्कर सैन करवाने केंद्र इस चीज़ का पर जरा परमजीत मैंबर आ ना भी उन्होंने ना पता लगे साढ़े वीर जी बोले भी तुम यही तो कपड़ा जो असं इवें बोलते जेडे सरपंच के चमचे चमचे ने उन्होंने गल पैन की कोशिश करते भी तुम क्यों बोलते सच में जो सच ने बाहर नहीं आते उन्होंने दबा की कोशिश करते वर्करा पैसे आने जो रुपये आप खाने हाँ जी सैकटरी भी अंज किया वो चेंज किया जरा हिम्मत हाँ जी सानू निसाब चाहिए जी सानू और कुछ नहीं चाहिए कि मेड बदलनी चाहते ये ये कहते मेड बदलनी है चल अं मेड बदल दें ठीक है नहीं साडा सरपंच बदल दो की नाम है जी मेरा नाम चरणजीत कौर है जी की मसला की होया जी मसला भी सरपंच साहब दे घर दे मूरे बैठे हां हां जी जी सरपंच साहब दे बैठे हैं घर दे मूरे सी वीर जी ए मतलब कि ओते लिख के दे के आए आ भी साडी ए मेड चेंज कीती जावे भी बद के असी ना एक जेडे मनरेगा दे विच सैकटरी अहमद शर्मा जी असी बदले आ ओ बदले क्यों इन्होंने रल के उन्होंने नाल बहुत व्डे कपड़े करते जो कि मैं होन नहीं दिंदी जेडे पहला साढ़े इतने मेड बनाए से इन्हों के आपदे सके सर ये जरा मनरेगा के बहुत कुछ आता वा जो कि हूँ तक दे नहीं रहे एक लख मगर 40,000 का इन्हों जो भी कई रुपये जो भी इन्होंने चाहिए वो सब कुछ मिलता मैं इन्होंने गल की इस विषय में भी उत्थे आ चीज़ मिलती आ इन्होंने वो चीज़ पर कोई गौर नहीं की उस तो बाद फिर इन्होंने एक दिन मैनू फोन किया चरणजीत कहते भी अपने ना छोटा जहा इजलास से तुम इन्हों वर्कर सैन करवाने केंद्र इस चीज़ का पर जरा परमजीत मैंबर आ ना भी उन्होंने ना पता लगे पर सर भी मैं सोचा भी ये उन्होंने क्यों इवें कह रहे हैं भी क्यों ना पता लगे पर ये कोई उन्होंने कोई डूंगा राज ही कह रहे थे पर मैं क्या ये चीज़ के तो विरुद्ध मैं भी हाँ भी मैं इदा सहन नहीं कराऊंगी इन्हों मैं क्या चाहे तो सहन मैं कराव चाहे कोई होर करावे थोड़े तो भी तुम पढ़े तो बगैर सहन नहीं करने गे सर मैं इन्हों कहा ना भी तुम किसी ने भी पढ़े तो बगैर कोई भी कदे भी सहन ना कराया करो भी थोड़े ना बहुत व्डे होने तक धोखे हो चुके हैं तो अगे होने भी आ पर इन्हों इन्होंने जो वो चीज़ में क्या भी ठीक है दीदी उस दिन मगरे मगरे इन्हों एक जरा पंच जगरूप सिंह मल्ला कहें मेरे घर तक मगर गया रजिस्टर लैके सैन कराने वास्ते थोड़े जे बंदे तो उन्हें सैन करा ले फिर मैं इन्होंने कहा थोड़ू मैं क्या मैं समझाया सीगा कहिंदे दीदी सानू तो पता ही नहीं सी भी कादे सैन अद्धे के कहिंदे सानू पता सी तुसी दस्सिया सी भी पढ़ के करने भी पढ़िया तो है नहीं असी की सीगा असी वो चीज़ का फिर मतलब कि परमजीत भीरे नाल गल की भीरे इजलास तो कोई होया नहीं अपने पिंड में पर इन्होंने सैन फिर भी करवा रहे हैं वो कहिंदे इजलास तो 21 तरीक नूं 21 जून नूं होना वा इन्होंने फिर इन्होंने मजबूरी दे विच 21 जून नूं इजलास बुलाउणा पिया वह इजलास लई इन्होंने कोई अनाउंसमेंट नहीं कराई कोई साडे किसी बंदे नूं पिंड दे आम बंदे तो किसी नूं पता ही नहीं गा उस दिन भी साडा काम नरेगा दे विच चल रहा सीगा इन्होंने फिर मैनूं सरपंच साहब ने फोन किया चरणजीत जिन्ने वर्कर ने इन्हों लैके कम्यूनिटी हाल के आ जा उत्थे बुलाया इन्होंने ਤੁਸੀਂ ਮੇਡ ਕਿੰਨੇ ਸਮੇਂ ਤੋਂ ਸਰ ਮੈਂ 1 ਸਾਲ ਤੋਂ ਮੇਡ ਹਾਂ 1 ਸਾਲ ਦੇ ਵਿੱਚ ਪਹਿਲਾਂ ਕੋਈ ਇਜਲਾਸ ਹੋਇਆ ਸਰ ਪਹਿਲਾਂ ਇਹਨਾਂ ਨੇ ਕੀਤਾ ਸੀਗਾ ਤੁਹਾਡੀ ਮੌਜੂਦਗੀ ਹਾਂਜੀ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੋਇਆ ਸੀਗਾ ਪਰ ਉਦੋਂ ਮੈਨੂੰ ਆਹ ਚੀਜ਼ ਦਾ ਪਤਾ ਹੀ ਨਹੀਂ ਸੀ ਵੀ ਮਤਲਬ ਕਿ ਸਾਡੇ ਹੀ ਹੋ ਕੇ ਤੇ ਸਾਡੇ ਨਾਲ ਹੀ ਧੋਖੇ ਕਰੀ ਜਾਣਗੇ ਵੀ ਕਿਉਂਕਿ ਇਹ ਆਮ ਆਪਣੇ ਐਸੀ ਕਾਸਟ ਦੇ ਵਿੱਚੋਂ ਹੀ ਬਣੇ ਆ ਤੇ ਆਪਣੀ ਐਸੀ ਕਾਸਟ ਦੇ ਨਾਲ ਹੀ ਇਹ ਧੋਖਾ ਬਹੁਤ ਵੱਡਾ ਕਰ ਰਹੇ ਵੀ ਇਹ ਤਾਂ ਮੈਂ ਕਦੇ ਸੋਚਿਆ ਤੱਕ ਵੀ ਨਹੀਂ ਸੀਗਾ ਚਾਹੇ ਮੇਰੇ ਲੱਗਦੇ ਵੀ ਚਾਚਾ ਜੀ ਆ ਪਰ ਜੋ ਮਰਜ਼ੀ ਚਾਹੇ ਮੇਰਾ ਸਾਕਾ ਕੋਈ ਵੀ ਹੋਵੇ ਪਰ ਮੈਂ ਧੋਖਾ ਨਹੀਂ ਹੋਣ ਦਊਂਗੀ ਇਹਨਾਂ ਲੋਕਾਂ ਨਾਲ ਉਸ ਦਿਨ ਜਦੋਂ ਇਹਨਾਂ ਨੂੰ ਮੈਂ ਲੈ ਕੇ ਗਈ ਉੱਥੇ ਕਮਿਊਨਿਟੀ ਹਾਲ ਦੇ ਵਿੱਚ ਇਹਨਾਂ ਨੇ ਜੋ ਉੱਥੇ ਥੋੜੇ ਬਹੁਤੇ ਮਤੇ ਪਾਏ ਆ ਪਾ ਕੇ ਉਸ ਤੋਂ ਬਾਅਦ ਚ ਕਹਿੰਦੇ ਸੈਨ ਕਰ ਦਿਓ ਚਲੋ ਅਸੀਂ ਸੈਨ ਕਰਾਉਣ ਲੱਗ ਗਏ ਵੀ ਚਲੋ ਸਾਡੇ ਸਾਹਮਣੇ ਮਤੇ ਪਾਏ ਆ ਜਦੋਂ ਅਸੀਂ ਪਰ ਇਹਨਾਂ ਨੂੰ ਜੋ ਮੈਂ ਕਿਹਾ ਸੀਗਾ ਉਹਦੇ ਵਿੱਚੋਂ ਦੋ ਨਾ ਲੇਡੀਜ਼ ਪੜਨ ਲੱਗ ਗਏ ਇਹ ਉੱਠ ਕੇ ਬੋਲੇ ਕਰਦੀਆਂ ਕਿ ਨਹੀਂ ਸੈਨ ਕਹਿੰਦੇ ਤੁਸੀਂ ਸਾਨੂੰ ਮਤਲਬ ਕਿ ਰੋਹਬ ਦੇ ਨਾਲ ਬੋਲੇ ਨਹੀਂ ਤਾਂ ਕਹਿੰਦਾ ਤੁਹਾਡਾ ਮੈਂ ਕੰਮ ਬੰਦ ਕਰਾ ਦੇਣਾ ਲੈ ਲਿਓ ਤੁਸੀਂ ਅੱਗੇ ਤੋਂ ਕੰਮ ਤੁਸੀਂ ਸੈਨ ਕਿਉਂ ਨਹੀਂ ਕਰਦੀਆਂ ਸਰ ਕਪੜਾ ਹੀ ਸੀਗਾ ਨਾ ਉਹ ਜਦੋਂ ਅਸੀਂ ਪੜੀ ਗਏ ਤੇ ਵਿੱਚ ਸਾਡੇ ਮੈਂਬਰ ਪਰਮਜੀਤ ਕਹਿੰਦੇ ਚਲੋ ਤੁਸੀਂ ਕੋਈ ਨਾ ਪੰਚਾਇਤ ਦਾ ਕੰਮ ਆਪਾਂ ਕਰ ਦਿੰਨੇ ਸੈਨ ਉਹ ਕਹਿੰਦੇ ਚਲ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਨਾ ਜਦੋਂ ਲੱਗੇ ਉਹ ਪੜਨ ਫਿਰ ਚਾਲੇ ਦੋ ਪੇ ਸਰ ਖਾਲੀ ਰੱਖੇ ਤੇ ਤੀਜੇ ਤੇ ਸੈਨ ਕਰਾਉਂਦੇ ਸੀ ਕਿਤੇ ਵੀ ਕਾਨੂੰਨ ਦੇ ਵਿੱਚ ਹੈਗਾ ਵੀ ਜੇ ਕਾਰਵਾਈ ਜਿੱਥੋਂ ਖਤਮ ਹੁੰਦੀ ਸੈਨ ਆਪਾਂ ਉੱਥੋਂ ਕਰਦੇ ਨਾ ਕਿ ਦੋ ਦੋ ਪੇਜ ਖਾਲੀ ਰੱਖ ਕੇ ਤੀਜੇ ਤੇ ਸੈਨ ਕਰਦੇ ਸਰ ਵਿਚਾਲੇ ਦੋ ਪੇਜ ਖਾਲੀ ਪਏ ਸੀ ਕੋਰੇ ਹੀ ਸੀਗੇ ਕੋਰੇ ਬਿਲਕੁਲ ਉਹਦੇ ਉਦੋਂ ਬਾਅਦ ਚ ਤੀਜੇ ਤੇ ਸੈਨ ਕਰਾਉਂਦੇ ਦੋ ਕਾਗਜ਼ਾਂ ਦੇ ਵਿੱਚ ਫਿਰ ਅਸੀਂ
ਸੈਕਟਰੀ ਨੂੰ ਇਹ ਬੋਲੇ ਵੀ ਸਾਡੇ ਵੀਰ ਜੀ ਪਰਮਜੀਤ ਸਿੰਘ ਸੈਕਟਰੀ ਕਿਹੜੇ ਜੀ ਸੈਕਟਰੀ ਸੀਗੇ ਉਹਨਾਂ ਦਾ ਨਾਮ ਨਰਿੰਦਰਜੀਤ ਸ਼ਾਇਦ ਸੀਗਾ ਉਹਨਾਂ ਦਾ ਨਾਮ ਪੰਚਾਇਤ ਸੈਕਟਰੀ ਆ ਉਹਨਾਂ ਨੂੰ ਜਦੋਂ ਇਹ ਬੋਲੇ ਵੀ ਤੁਸੀਂ ਇੱਥੇ ਸਾਡੇ ਸਾਹਮਣੇ ਇੱਕ ਕਾਰਵਾਈ ਲਿਖੋ ਇੱਥੇ ਕੀ ਲਿਖਣੀ ਕਹਿੰਦੇ ਕੋਈ ਨਾ ਅਸੀਂ ਲਿਖਾਂਗੇ ਬਾਅਦ ਸਾਡੇ ਵੀਰ ਜੀ ਬੋਲੇ ਵੀ ਤੁਸੀਂ ਇਹੀ ਤਾਂ ਤੁਹਾਡਾ ਕਪੜਾ ਜਦੋਂ ਅਸੀਂ ਇਵੇਂ ਬੋਲਦੇ ਜਿਹੜੇ ਸਰਪੰਚ ਦੇ ਚਮਚੇ ਨੇ ਉਹ ਉਹਨਾਂ ਦੇ ਗਲ ਪੈਣ ਦੀ ਕੋਸ਼ਿਸ਼ ਕਰਦੇ ਵੀ ਤੁਸੀਂ ਕਿਉਂ ਬੋਲਦੇ ਸੱਚ ਨੂੰ ਜਿਹੜਾ ਸੱਚ ਨੂੰ ਇਹ ਬਾਹਰ ਨਹੀਂ ਆਉਣ ਦਿੰਦੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਇਸੇ ਕਰਕੇ ਇਹਨਾਂ ਨੂੰ ਆਏ ਹਾਂ ਕਿ ਮੈਂ ਇਹਨਾਂ ਨੂੰ ਜਾਗਰੂਕ ਕਰਦੀ ਨਾਲ ਇਹਨਾਂ ਨੂੰ ਗਿਆਨ ਦਿੰਦੀ ਹੈ ਅਤੇ ਮੈਨੂੰ ਸਾਈਡ 'ਤੇ ਕੀਤਾ ਜਾਵੇ ਅਤੇ ਆਪਦਾ ਹੀ ਪਹਿਲਾਂ ਵਾਂਗੂ ਕੋਈ ਵਰਕਰ ਲਾ ਕੇ ਨਰੇਗਾ ਦਾ ਵੀ ਅਤੇ ਪੰਚਾਇਤ ਦੇ ਵਿੱਚ ਵੀ ਜੋ ਵੀ ਬਹੁਤ ਵੱਡਾ ਘਪਲਾ ਕਰ ਲਈਏ ਅਸੀਂ ਜਦੋਂ ਗਏ ਸੀ ਦਰਖਾਸਤ ਦੇਣ ਬੀ ਡੀ ਪੀ ਓ ਸਾਹਿਬ ਦੇ ਸਾਨੂੰ ਉੱਥੇ ਪਤਾ ਲੱਗਿਆ ਕਿ 9 ਲੱਖ ਰੁਪਇਆ ਹਜੇ ਵੀ ਸਾਫ਼ ਪਾਣੀ ਵਾਸਤੇ ਅਤੇ ਨਾਲੀਆਂ ਵਾਸਤੇ 9 ਲੱਖ ਰੁਪਇਆ ਇਹਨਾਂ ਕੋਲ ਪਿਆ 3 ਲੱਖ ਰੁਪਇਆ ਓਪਨ ਜਿੰਮ ਵਾਸਤੇ ਆਇਆ ਸੀ ਸਾਡੇ ਪਿੰਡ ਕੋਈ ਓਪਨ ਜਿੰਮ ਨਹੀਂ ਬਣੇਗੀ ਕੋਈ ਪਾਰਕ ਨਹੀਂ ਬਣੀ ਕੋਈ ਕੁਛ ਨਹੀਂ ਹੋਇਆ ਗਾ ਉਹ 3 ਲੱਖ ਦਾ ਵੀ ਅਸੀਂ ਪੁੱਛਣਾ ਚਾਹੁੰਦੇ ਕਿੱਥੇ ਸਾਡੇ ਲਈ ਪਾਰਕ ਲੇਡੀਜ਼ ਲਈ ਪਾਰਕ ਕਿੱਥੇ ਬਣਾਈਆਂ ਅਤੇ ਕਿੱਥੇ ਜਿਹੜਾ 9 ਲੱਖ ਰੁਪਇਆ ਸੀ ਉਹਦੇ ਵਿੱਚ ਕਿਤੇ ਵੀ ਇਹ ਅਸੀਂ ਲਵਾ ਸਕਦੇ ਪਰ ਇਹਨਾਂ ਨੇ ਉਹ ਜਿਹੜਾ 2 ਪੇਜ ਖਾਲੀ ਛੱਡੇ ਸੀ ਇਹਨਾਂ ਨੇ ਉੱਥੇ ਹੀ ਕੋਈ ਵੱਡਾ ਘਪਲਾ ਕਰਨਾ ਸੀ ਅਸੀਂ ਉਹਦਾ ਵਿਰੋਧ ਕੀਤਾ ਇਸ ਕਰਕੇ ਮੈਨੂੰ ਹਾਂਜੀ ਉੱਥੇ ਅਸੀਂ ਸੈਨ ਬਾਅਦ 'ਚ ਇਹਨਾਂ ਨੇ ਕਰਾ ਵੀ ਲਿਆ ਇਹਦੇ ਵਿੱਚ ਉਹ ਹਾਂਜੀ ਇਹਨਾਂ ਨੇ ਤਾਂ ਹੀ ਮੇਰਾ ਹੁਣ ਮਤਲਬ ਕਿ ਉਸ ਦਿਨ ਤੋਂ ਇਹਨਾਂ ਨੂੰ ਮੈਂ ਮਾੜੀ ਲੱਗਣ ਲੱਗ ਗਈ ਇਹਨਾਂ ਨੂੰ ਆਏ ਕਿਵੇਂ ਨਾ ਕਿਵੇਂ ਕਰਕੇ ਮੈਂ ਅਸੀਂ ਇਸ ਮੇਟ ਨੂੰ ਹੀ ਚੇਂਜ ਕਰਕੇ ਅਤੇ ਜਿਹੜੇ ਸਾਡੇ 2-3 ਮਹੀਨੇ ਰਹਿੰਦੇ ਆ ਜਿਹੜੇ 12-13 ਲੱਖ ਰੁਪਇਆ ਵਿੱਚ ਘਪਲਾ ਕਰ ਲਈਏ ਇਹਨਾਂ ਨੂੰ ਹੁਣ ਪੁੱਛ ਲਓ ਤੁਸੀਂ ਮੇਰੇ ਵਰਕਰਾਂ ਨੂੰ ਵੀ ਇਹ ਮੈਨੂੰ ਜੇ ਤਾਂ ਮੇਟ ਹਟਾਉਣਾ ਚਾਹੁੰਦੇ ਤਾਂ ਮੈਂ ਹਟਣ ਨੂੰ ਤਿਆਰ ਸਰਪੰਚ ਲੇਡੀਜ਼ ਹੈ ਕਿ ਜੈਂਟਸ ਉਹ ਜੈਂਟਸ ਆ ਸਰ ਹਾਂਜੀ ਜੈਂਟਸ ਉਹਨਾਂ ਦਾ ਨਾਮ ਸਰਦਾਰ ਸਿਕੰਦਰ ਸਿੰਘ ਹੈ ਹਾਂਜੀ ਸਾਹਿਬ ਸਾਡਾ ਜੀ ਨਰੇਗਾ ਦਾ ਜਿਹੜਾ ਕੰਮ ਆ ਇਹ ਬੰਦ ਕਰਾਇਆ ਆਉਂਦਾ ਜਾ ਕੇ ਜੀ ਤੁਹਾਡਾ ਨਾਮ ਕੀ ਹੈ ਸੁਖਦੀਪ ਕੌਰ ਆ ਜੀ ਮੇਰਾ ਨਾਮ ਪਿੰਡ ਬਰਸਾਲ ਆ ਜੀ ਸਾਡਾ ਬੰਦ ਕਰਾਉਣ ਦਾ ਕਾਰਨ ਕੀ ਹੈ ਜੀ ਕਾਰਨ ਇਹ ਜੀ ਚਾਰ ਇਹਨਾਂ ਨੇ ਪੈਸੇ ਆਪ ਖਾਣੇ ਆ ਜੀ ਜਿਹੜੇ ਵਰਕਰਾਂ ਨੂੰ ਪੈਸੇ ਆਉਣੇ ਆ ਜਿਹੜੇ ਰੁਪਈਏ ਆਪ ਖਾਣੇ ਆ ਸੈਕਟਰੀ ਚੇਂਜ ਕੀਤਾ ਹਾਂਜੀ ਸੈਕਟਰੀ ਵੀ ਅਸੀਂ ਚੇਂਜ ਕੀਤਾ ਉਹ ਚੇਂਜ ਕੀਤਾ ਜਿਹੜਾ ਹਿੰਮਤ ਹਾਂਜੀ ਨਰੇਗਾ ਦੇ ਜਿਹੜੇ ਹੁਣ ਸਕੀਮ ਕੋਈ ਵੀ ਤੁਸੀਂ ਕੰਮ ਕਰਦੇ ਹੋ ਆਨਲਾਈਨ ਤੁਹਾਡੀ ਫੋਟੋ ਆਉਂਦੀ ਹੈਗੀ ਆ ਹਾਂਜੀ ਤੇ ਸਰਪੰਚ ਪੈਸੇ ਕਿਵੇਂ ਤੁਹਾਡੇ ਖਾਦੇ ਸਰਪੰਚ ਜੀ ਕੰਮ ਹੀ ਬੰਦ ਕਰਾਉਂਦੇ ਸਾਡਾ ਕੰਮ ਹੀ ਨਹੀਂ ਮਿਲਦਾ ਸਾਨੂੰ ਆ ਚੋਏ ਆਪਦਾ ਮਾਸਟਰ ਰੋਲ ਕਢਾ ਲੈਂਦੇ ਆ ਹਾਂਜੀ ਨਾਲ ਕੇ ਖਾਂਦੇ ਸੀ ਸਾਡਾ ਕੰਮ 4 ਦਿਨ ਹੀ ਚੱਲਦਾ ਜੀ ਕੰਮ ਬੰਦ ਕਰਾ ਦਿੰਦੇ ਪਿੰਡ ਨਰੇਗਾ ਦਾ ਕੰਮ ਚੱਲਦਾ ਸਾਡੇ ਪਿੰਡ ਨਹੀਂ ਕੰਮ ਚੱਲਦਾ ਜੀ ਕੋਈ ਸਾਨੂੰ ਕੋਈ ਸੁੱਖ ਸਹੂਲਤ ਨਹੀਂ ਦਿੱਤੀ ਜਾਂਦੀ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਦੇਖ ਲਓ ਕਿਹੜੇ ਕੰਮ ਕਰਾਏ ਹੋਏ ਆ ਮੇਰਿਟ ਚੇਂਜ ਕਰਨ ਦੀ ਕੋਸ਼ਿਸ਼ ਹੋ ਰਹੀ ਆ ਹਾਂਜੀ ਤੁਸੀਂ ਨਾਲ ਆ ਉਹਨਾਂ ਦੇ ਅਸੀਂ ਨਾਲ ਆ ਜੀ ਸਾਡੀ ਮੇਟ ਇਹੀ ਰਹੂਗੀ ਜੀ ਹਾਂਜੀ ਇਹੀ ਮੇਟ ਰਹੂਗੀ ਜੀ ਇਹ ਹੁਣ ਸਰਪੰਚ ਸਾਹਿਬ ਨੇ ਇਹਨਾਂ ਦੀ ਬਣਦੀ ਨਹੀਂ ਕਰਕੇ ਚੇਂਜ ਕਰ ਦਿੱਤੀ ਹਾਂਜੀ ਹਾਂਜੀ ਪਹਿਲਾਂ ਨਾਲ ਸੀਗੇ ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਇਹ ਕਪੜਾਬਾਜ਼ੀ ਕਰਦੇ ਆ ਹੁਣ ਪਤਾ ਲੱਗ ਗਿਆ ਹੁਣ ਇਹ ਕਹਿੰਦੇ ਅਸੀਂ ਬਦਲਣੀ ਆ ਹੁਣ ਅਸੀਂ ਨਹੀਂ ਬਦਲਣੀ ਜੀ ਮੇਟ ਇਹੀ ਰੱਖਣੀ ਆ ਜੀ ਕਿਹੜੇ ਕਿਹੜੇ ਸਰਕਾਰੀ ਅਧਿਕਾਰੀ ਆ ਜੀ ਜਿਹੜੇ ਸਰਪੰਚ ਸਾਹਿਬ ਨਾਲ ਰਲੇ ਹੋਏ ਨੇ ਉਹਨਾਂ ਵਿੱਚ ਬੋਲੋ ਦਰਸ਼ਨ ਸਿੰਘ ਦਰਸ਼ਨ ਸਿੰਘ ਤੁਸੀਂ ਬੋਲੋ ਹਾਂਜੀ ਵੀਰ ਜੀ ਜਿਹੜੇ ਇਹਨਾਂ ਦੇ ਨਾਲ ਰਲੇ ਹੋਏ ਇੱਕ ਤਾਂ ਮਾਸਟਰ ਦਰਸ਼ਨ ਸਿੰਘ ਨਹੀਂ ਸਰ ਕੁਛ ਨਹੀਂ ਹੈਗੇ ਉਹ ਰਿਟਾਇਰਮੈਂਟ ਹੋਏ ਇੱਕ ਟੀਚਰ ਆ ਉਹਨਾਂ ਨੂੰ ਲੈ ਕੇ ਗਏ ਸੀ ਉੱਥੇ ਬੀ ਡੀ ਪੀ ਓ ਦਫ਼ਤਰ ਵੀ ਅਸੀਂ ਇਹਨਾਂ ਨੂੰ ਮੇਟ ਬਣਾਉਣਾ ਵਾ ਅਤੇ ਉਹ ਉੱਥੇ ਨਹੀਂ ਸਾਨੂੰ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ ਪਰ ਉੱਥੋਂ ਸਾਨੂੰ ਪਤਾ ਲੱਗਿਆ ਜਿਹੜਾ ਅਸੀਂ ਨਵਾਂ ਸੈਕਟਰੀ ਚੁਣਿਆ ਪ੍ਰੀਤ ਗਰਗ ਉਹਨਾਂ ਤੋਂ ਪਤਾ ਲੱਗਿਆ ਕਿ ਇਹ ਕਹਿ ਰਹੇ ਆ ਕਿ ਵੀ ਅਸੀਂ ਆਹ ਮੇਟ ਮਤਲਬ ਕਿ ਅਸੀਂ ਉਹ ਹਟਾਉਣੀ ਆ ਅਤੇ ਅਸੀਂ ਦਰਸ਼ਨ ਸਿੰਘ ਨੂੰ ਮੇਟ ਬਣਾਉਣਾ ਵਾ ਜਦੋਂ ਕਿ ਇੱਕ ਜੈਂਟਸ ਜੈਂਟਸ ਮੇਟ ਬਣ ਹੀ ਨਹੀਂ ਸਕਦਾ ਗਾ ਮੇਟ ਬਣਨ ਦਾ ਪਹਿਲਾ ਅਧਿਕਾਰ ਔਰਤ ਨੂੰ ਦਿੱਤਾ ਗਿਆ ਵਾ ਹਾਂਜੀ ਚੰਗਾ ਜੀ ਸਾਨੂੰ ਨਿਸਾਬ ਚਾਹੀਦਾ ਜੀ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਕਿਹੜੀ ਮੇਟ ਬਦਲਣੀ ਚਾਹੁੰਦੇ ਇਹ ਕਹਿੰਦੇ ਮੇਟ ਬਦਲਣੀ ਆ ਚਲ ਅਸੀਂ ਮੇਟ ਬਦਲ ਦਿੰਦੇ ਹਾਂ ਠੀਕ ਹੈ ਨਾ ਜੀ ਸਾਡਾ ਸਰਪੰਚ ਬਦਲ ਦਿਓ ਅੱਛਾ ਮੇਟ ਇੱਧਰ ਅਸੀਂ ਬਦਲ ਦਿੰਦੇ ਉੱਧਰ ਸਰਪੰਚ ਬਦਲ ਦਿਓ ਕੋਈ ਰੌਲਾ ਨਹੀਂ ਸਾਡਾ ਜੀ ਠੀਕ ਹੈ ਜੀ ਸਾਡੀ ਮਰਜ਼ੀ ਨਾਲ ਅਸੀਂ ਵੋਟਾਂ ਪਾਈਆਂ ਕਿ ਸਾਡੀ ਮਰਜ਼ੀ ਕਿਹਨੂੰ ਮਰਜ਼ੀ ਵੋਟਾਂ ਪਾਈਏ ਅਤੇ ਦੂਜਾ ਆਪਣਾ ਕਿਹਨੂੰ ਮਰਜ਼ੀ ਸਰਪੰਚ ਖੜਾ ਸਕਦੇ ਹਾਂ ਜੀ ਲੇਡੀਜ਼ ਬਦਲ ਦਿੰਦੇ ਹਾਂ ਉੱਧਰ ਸਰਪੰਚ ਬਦਲ ਦੋ ਸਾਨੂੰ ਕੁਛ ਨਹੀਂ ਚਾਹੀਦਾ ਬਾਕੀ ਸਾਡੇ ਪਿੱਛੇ ਕੋਈ ਨਹੀਂ ਤੁਰਦਾ ਜੀ ਸਾਨੂੰ ਜੀ ਹੋ ਗਏ ਬਾਬਾ ਟਾਈਮ 10-12 ਸਾਲ ਹੋ ਗਏ ਬਹੁਤ ਹੋ ਗਿਆ ਜੀ ਸਿਕੰਦਰ ਸਰਪੰਚ ਮੁਰਦਾਬਾਦ ਸਿਕੰਦਰ ਸਰਪੰਚ ਮੁਰਦਾਬਾਦ ਧੱਕੇਸ਼ਾਹੀ ਨਹੀਂ ਚੱਲੇਗੀ ਗੁੰਡਾਗਰਦੀ ਨਹੀਂ ਚੱਲੇਗੀ ਗੁੰਡਾਗਰਦੀ ਨਹੀਂ ਚੱਲੇਗੀ ਹੇਰਾ ਫੇਰੀ ਬੰਦ ਕਰੋ ਧੱਕਾਸ਼ਾਹੀ ਬੰਦ ਕਰੋ ਕੈਪਟਨ ਸਿਕੰਦਰ ਸਿੰਘ ਕੀ ਮਸਲਾ ਕੀ ਹੋਇਆ ਜੀ ਅੱਜ ਨਰੇਗਾ ਵਾਲੇ ਆਪਣੇ ਘਰ ਦੇ ਉੱਤੇ ਧਰਨਾ ਲੱਗ ਗਏ ਨਰੇਗਾ ਇਹ ਹੋ ਗਿਆ ਜੀ
कुछ दिन पहला चरणजीत कौर लाया मेट मेट लाने के बावजूद कुछ काम कार ये नेगा वर्कर करते नहीं कट करते अगर गवर्नमेंट सू 303 रुपये तनखा दी है पेमेंट कम से कम 200-250 का काम करना चाहिए एक वर्कर ने असी गवर्नमेंट धोखा नहीं दे सकते इस करके वर्कर मेट कम नहीं करवाई सी इस करके मैं कह कि मैं इन चेंज कर दिया हम चेंज करने के उत्ते ही सिर्फ इन्हों का हो गया कि वर्कर ने उन्हें भड़काता भड़का के कह लगे भी असी यही नेगा रखनी मेट रखनी हैगी है असी इन चेंज नहीं हो देना बस इस बाबत मेरे घर धन्यवाद ये तो पहले मेट सके जगरूप सिंह बहुत वधिया काम करते वधिया काम वो वधिया काम करते थे उन्होंने ऑनलाइन लाउनी नहीं आती हाल जी इस करके चेंज करना पहला मेट से वो पूरा काम करवा जोड़े होने वाले लाई है मेट लाई सी ये पूरा काम नहीं करवाई है गवर्नमेंट के बिना पैसे पीते मेट बदलना ही अधिकार सरपंच को हाँ जी बदलना मैं रिक्वेस्ट कर सकता ब्लाक से फिर वो बदली कर दो बिल्कुल कोई खाली पन्ने नहीं लाया खाली पन्ना लिखने वास्ते लिख लाया वो लिखते से मते लिख के साइन करा दें हाँ जी जेंट्स मेट लग सकता जी हर एक जगह लगे हुए